आए नहीं है। विक्की तुसे शराब पीती है? नहीं। तुसे पीती है? शराब पीती विक्की ने? वे तू तो कभी पीती नहीं, तेनू की हो गया है? शराब का तो पीती है कभी पिछो नहीं। गल की हुई है मैनू दसो ते सही, मैनू घबराहट हो रही है, दसो। वे पुत गल भी दस के रो ही जाएगा। मम्मी की दसा, जिहड़ा आपां ट्रैक्टर कढाया सी पिछले साल नवा, उहदा इंजन बह गया। मिस्त्री कहिंदा हुण ते कबाड़ दे विच विकूगा। चल कोई नहीं वीरे, चिंता ना कर, आपे कोई ना कोई हल जरूर होगा। चिंता किदां ना करा, तेरा विआह भी तो करना आ। डैडी अगे जेल दे विच 18 लाख रुपया तो जसमीत दे पेके ही लै गए। हायो रब्बा, 18 लाख रुपया लिया उन्होंने डैडी जेल च? फिर भी होर की धीए, वह कहते ही इन्होंने साढ़े को दाज लिया, वो तो ही 1 रुपये की चीज़ नहीं इन्होंने को ले हैगी। गरीब मार कर गए, हुण पैसे खान गए ना माँ पुत दोवें साढ़े ले। मम्मी हुण आपां पैली किद्दां वावांगे, अगले महीने तो सीजन भी चल पैना आ, ਕਿਹਦਾ ਟਰੈਕਟਰ ਮੰਗਦੇ ਫਿਰਾਂਗੇ ਆਪਾਂ? ਵਿੱਕੀ ਤੁਸੀਂ ਚਿੰਤਾ ਕਿਹੜੀ ਗੱਲ ਤੋਂ ਕਰਦੇ ਆ? ਜਿਹੜੇ ਮੇਰੇ ਕੋਲ ਪੈਸੇ ਆ ਨਾ, ਉਹ ਵੀ ਤੇ ਤੁਹਾਡੇ ਹੀ ਆ, ਤੁਸੀਂ ਉਹ ਵਰਤੋ। ਨਾ ਨਾ ਪੁੱਤ, ਆਪਾਂ ਨੀ ਤੇਰੇ ਕੋਲ ਪੈਸੇ ਲੈਣੇ, ਸਾਡੀ ਕੀ ਇੱਜ਼ਤ ਰਹਿ ਜਾਣੀ ਪੁੱਤ ਤੇਰੇ ਪੇਕਿਆਂ ਅੱਗੇ। ਹੋਰ ਕੀ ਮੰਮੀ, ਤੁਸੀਂ ਸਹੀ ਕਿਹਾ ਵਾ, ਅਸੀਂ ਤੁਹਾਡਾ 1 ਰੁਪਈਆ ਨਹੀਂ ਲੈਣਾ, ਅਸੀਂ ਜ਼ਮੀਨ ਗਹਿਣੇ ਪਾ ਲਾਂਗੇ, ਸਾਡੀ ਕੀ ਇੱਜ਼ਤ ਰਹੂਗੀ ਉਹਨਾਂ ਦੇ ਸਾਹਮਣੇ। ਮੰਮੀ ਤੁਸੀਂ ਇੱਦਾਂ ਦੀਆਂ ਗੱਲਾਂ ਕਿਉਂ ਕਰਦੇ ਪਏ ਆ? ਇਹ ਮੇਰਾ ਵੀ ਘਰ ਆ, ਮੇਰੇ ਵੀ ਫਰਜ਼ ਬਣਦੇ ਆ, ਇਸ ਕਰਕੇ ਤੁਸੀਂ ਬੇਫਿਕਰ ਹੋ ਕੇ ਪੈਸੇ ਵਰਤੋ। ਕੋਈ ਗੱਲ ਨਹੀਂ ਪ੍ਰੀਤ, ਤੂੰ ਚਿੰਤਾ ਨਾ ਕਰ, ਮੈਂ ਆਪੇ ਕਰ ਲੂੰਗਾ ਕੋਈ ਹੱਲ। ਲੈ ਹੱਲ ਕਾਹਦਾ ਕਰਨਾ ਵਾ, ਉਹ ਵੀ ਤੇ ਆਪਣੇ ਪੈਸੇ ਆ, ਤੁਸੀਂ ਇੰਨੀ ਫਿਕਰ ਨਾ ਕਰੋ। ਜੇ ਤੁਹਾਨੂੰ ਬਹੁਤੀ ਚਿੰਤਾ ਵਾ ਨਾ ਕਿ ਮੰਮੀ ਕੀ ਕਹਿਣਗੇ, ਅਸੀਂ ਮੰਮੀ ਨੂੰ ਨਾ ਦੱਸਾਂਗੇ। ਨਹੀਂ ਪ੍ਰੀਤ, ਜੇ ਫਿਰ ਵੀ ਤੇਰੀ ਮੰਮੀ ਨੂੰ ਕਿਤੇ ਪਤਾ ਲੱਗ ਗਿਆ ਕਿ ਆਪਾਂ ਪੈਸੇ ਤੇਰੇ ਵਰਤੇ ਆ, ਤਾਂ ਕੀ ਸੋਚਣਗੇ ਕਿ ਅਸੀਂ ਮਲਾਂਗੇ ਹਾਂ, ਸਾਡੇ ਕੋਲ ਹੈ ਹੀ ਕੱਖ ਨਹੀਂ। ਹੁਣ ਆਪਣਾ ਹੱਥ ਤੰਗ ਵਾ ਨਾ, ਚੁੱਪ ਕਰਕੇ ਉਹ ਪੈਸੇ ਵਰਤ ਲਓ, ਜਦੋਂ ਕੋਲ ਹੋਣਗੇ ਨਾ ਤੇ ਵਾਪਸ ਕਰ ਦਿਓ। ਹਾਂ ਵੀਰੇ, ਮੰਨ ਲਓ ਇਹਨਾਂ ਦੀ ਗੱਲ, ਲੈ ਲਓ ਪੈਸੇ, ਫਿਰ ਜੋ ਬਿਮਾਰ ਹੋਣਾ ਵਾ ਮੈਂ ਟੈਨਸ਼ਨ ਲੈ ਕੇ। ਪੁੱਤ ਝੋਨਾ ਵੱਢਿਆ ਜਾਊਗਾ ਨਾ, ਤੇ ਪ੍ਰੀਤ ਦੇ ਅਕਾਊਂਟ 'ਚ ਜਮ੍ਹਾਂ ਕਰਾ ਦਾਂਗੇ, ਹਾਲ ਦੀ ਘੜੀ ਤਾਂ ਹੁਣ ਟਰੈਕਟਰ ਘਰ ਲੈ ਆ। ਚਲੋ ਠੀਕ ਆ, ਤੁਸੀਂ ਇੰਨੀ ਸਾਰੇ ਜਾਣੇ ਜਿੱਦ ਕਰਦੇ ਜੇ ਤਾਂ ਮੈਂ ਲੈ ਲੈਂਦਾ ਪੈਸੇ, ਪਰ ਪ੍ਰੀਤ ਤੈਨੂੰ ਇਹ ਪੈਸੇ ਵਾਪਸ ਲੈਣੇ ਪੈਣੇ ਹੀ ਹੋ। ਹਾਂਜੀ ਵਿੱਕੀ, ਕੋਈ ਗੱਲ ਨਹੀਂ, ਜਦੋਂ ਆਪਣਾ ਕੰਮ ਹੋ ਜਾਊਗਾ ਨਾ ਤਾਂ ਤੁਸੀਂ ਮੈਨੂੰ ਵਾਪਸ ਕਰ ਦਿਓ। ਨਾਲੇ ਦੂਜੀ ਗੱਲ, ਸ਼ਰਾਬ ਨੂੰ ਅੱਗੇ ਤੋਂ ਹੱਥ ਨਹੀਂ ਲਾਉਣਾ ਵੀ, ਜੇ ਕੋਈ ਟੈਨਸ਼ਨ ਵਾਲੀ ਗੱਲ ਹੁੰਦੀ ਹੈ ਨਾ ਤਾਂ ਮੈਨੂੰ ਦੱਸਿਆ ਕਰੋ, ਠੀਕ ਹੈ ਨਾ? ਨਹੀਂ ਲਾਉਂਦਾ, ਪੁੱਛ ਲਾ ਭਾਵੇਂ ਮੰਮੀ ਨੂੰ, ਮੈਂ ਤਾਂ ਕਦੀ ਸ਼ਰਾਬ ਪੀਤੀ ਨਹੀਂ, ਆਹ ਤਾਂ ਬਸ ਟੈਨਸ਼ਨ ਦੇ ਵਿੱਚ ਕੁਛ ਨਾ ਕੁਛ ਬਸ ਪੀਤੀ ਗਈ, ਅੱਗੇ ਤੋਂ ਨਹੀਂ ਗਲਤੀ ਕਰਦਾ ਇਹ ਵਾਲੀ। ਚੱਲ ਪੁੱਤ, ਹੁਣ ਤਾਂ ਹੱਲ ਹੋ ਗਿਆ ਨਾ, ਕਰੋ ਆਰਾਮ, ਹੈ ਹਨੇਰਾ ਬੜਾ ਹੋਇਆ। ਚਲੋ ਕੋਈ ਨਹੀਂ ਮੰਮੀ, ਤੁਸੀਂ ਵੀ ਰੈਸਟ ਕਰ ਲਓ, ਤੁਸੀਂ ਵੀ ਠੀਕ ਅੱਗੇ। ਹੋਰ ਕੀ ਆ ਵੀਰੇ, ਤੁਸੀਂ ਤਾਂ ਡਰਾਈ ਬੜਾ ਦਿੱਤਾ ਸੀ। ਲੈ ਬਈ, ਮੰਮੀ ਤੇ ਸੰਦੀਪ ਵਾਲੀ ਹੋ ਗਈ ਨਾ ਸਕੀਮ ਪਾਸ, ਹੁਣ ਬਣੀ ਨਾ ਗੱਲ, ਹੁਣ ਨੱਚੂ ਨਾਗਿਨ ਆਪਣੀ ਦੀਨ ਤੇ। ਨਹੀਂ, ਪ੍ਰੀਤ ਨੂੰ ਪਟਾਈ ਚ ਪਾਉਣ ਦਾ ਤੇ ਮੇਰਾ ਖੱਬੇ ਹੱਥ ਦਾ ਕੰਮ ਆ। ਮੰਮੀ ਅੱਜ ਨੀਂਦ ਆਊ ਰੱਜ ਕੇ? ਜਾ ਨਹੀਂ, ਅੱਜ ਤਾਂ ਚਾਹ ਨਾਲ ਨੀਂਦ ਹੀ ਨਹੀਂ ਆਉਣੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਆ ਜਾਓ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਾਰਜ ਹੀ ਕਰ ਸੀਗਾ। ਹਾਂਜੀ ਪਾਣੀ ਲਿਆਵਾਂ? ਨਹੀਂ ਨਹੀਂ ਪਾਣੀ ਦੀ ਨਹੀਂ ਲੋੜ। ਚਲ ਫਿਰ ਮੈਂ ਚਾਹ ਬਣਾ ਕੇ ਲਿਆਉਂਦੀ। ਨਹੀਂ ਨਹੀਂ ਕਿਹੋ ਚੀਜ਼ ਦੀ ਲੋੜ ਨਹੀਂ, ਸਭ ਠੀਕ ਆ। ਹੋਰ ਫਿਰ ਸੁਣਾ ਮੁੰਡਿਆ, ਕੀ ਹਾਲ ਚਾਲ ਆ, ਕੀ ਕਾਰੋਬਾਰ ਚੱਲਦੇ ਅੱਜ ਕੱਲ੍ਹ? ਫਿਰ ਕਾਰੋਬਾਰ ਕੀ ਚੱਲਣੇ ਹੈ ਸਰਪੰਚ ਸਾਹਿਬ, ਬਸ ਝੋਨਿਆਂ ਨੂੰ ਆਖਰੀ ਸਪਰੇਅ ਕਰ ਦਿੱਤੀ ਆ, ਹੁਣ ਪੱਕਣ ਡੇ ਆ ਕਰਦੇ ਆ ਕੰਬਾਈਨਾਂ ਦਾ ਪਤਾ ਵੱਢਦੇ ਆ। ਬਰਕੀ ਐਰ ਕੀ ਤਾਂ ਪਤਾ ਵੀ ਨਹੀਂ ਲੱਗਦਾ ਮੰਡੀਆਂ ਦੇ ਵਿੱਚ ਵੀ ਕੀ ਬਣਨਾ ਵਾ, ਹਰ ਬੰਨੇ ਦਾ ਬਸ ਖਲਾਰਾ ਜਿਹਾ ਹੀ ਪਿਆ ਵਾ। ਉਹ ਗੱਲ ਤਾਂ ਤੇਰੀ ਠੀਕ ਹੈ ਪੁੱਤਰਾ, ਸਰਕਾਰਾਂ ਨੇ ਸਾਨੂੰ ਹੀ ਮਾਰਨ ਦੇ ਤੁਲੀਆਂ ਨੇ। ਭਾਅ ਜੀ ਤੁਸੀਂ ਭੈਣ ਜੀ ਨੂੰ ਨਾਲ ਲਿਆਉਣਾ ਸੀ, ਕਿੰਨਾ ਚਿਰ ਹੋ ਗਿਆ ਇੱਕੋ ਪਿੰਡ 'ਚ ਰਹਿ ਕੇ, ਤਾਂ ਇਹੋ ਜਿਹੀ ਕਿੰਨੀ ਦੂਰ ਹੋ ਗਈ ਆ। ਨਹੀਂ ਨਹੀਂ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਜੀ, ਆ ਘਰਾਂ ਦੇ ਕੰਮ ਹੀ ਇੱਦਾਂ ਦੇ ਵੀ ਘਰਾਂ 'ਚ ਨਿਕਲਿਆ ਨਹੀਂ ਜਾਂਦਾ, ਬਾਕੀ ਮੈਂ ਤਾਂ ਤੁਹਾਡੇ ਦਾ ਕੰਮ ਆਇਆ ਹਾਂ। ਹਾਂਜੀ ਹਾਂਜੀ ਹੁਕਮ ਕਰੋ, ਤੁਹਾਡੀ ਗੱਲ ਤਾਂ ਸਿਰ ਮੱਥੇ ਆ। ਅੱਛਾ ਇੱਦਾਂ ਵੀ ਮੈਨੂੰ ਇੱਕ ਰਿਸ਼ਤੇ ਦੀ ਪਈ ਆ ਦੱਸ, ਅਤੇ ਉਹ ਚਾਹੁੰਦੇ ਆ ਵੀ ਮੁੰਡਾ ਸਰਦਾਰ ਹੋਵੇ, ਚੰਗਾ ਹੋਵੇ, ਅਤੇ ਮੇਰਾ ਪਹਿਲਾ ਧਿਆਨ ਤੇਰੇ 'ਤੇ ਪਿਆ, ਅਤੇ ਹੁਣ ਅੱਗੋਂ ਤੁਸੀਂ ਦੱਸੋ ਵੀ ਤੁਹਾਡੀ ਕੀ ਰਾਏ ਆ। ਨਹੀਂ ਨਹੀਂ ਸਰਪੰਚ ਸਾਹਿਬ, ਅਜੇ ਕਾਹਦੀ ਕਾਹਲੀ ਪਈ ਆ ਐਡੀ, ਕੋਈ ਨਹੀਂ ਵਿਆਹ ਵੀ ਹੋ ਜੂਗਾ। ਨਾਲ ਸਭ ਤੋਂ ਵੱਡੀ ਗੱਲ ਮੇਰੇ ਕੋਲ ਮੇਰੀ ਭਾਣਜੀ ਆ, ਮੈਨੂੰ ਤਾਂ ਉਹਦਾ ਮਾਂ ਪਿਓ ਬਣ ਕੇ ਰਹਿਣਾ ਪੈਣ ਡਿਆ ਵਾ। ਨਹੀਂ ਨਹੀਂ ਭਾਅ ਜੀ, ਰਿਸ਼ਤਾ ਤਾਂ ਇਹਦਾ ਕਰਨਾ ਹੀ ਆ, ਇਹ ਤਾਂ ਐਵੇਂ ਮਾਰਦਾ ਵਾ। ਨਾਲੇ ਮੈਂ ਤੁਹਾਨੂੰ ਇਹ ਦੱਸਾਂ ਵੀ ਜਿੱਥੇ ਵੀ ਅਸੀਂ ਰਿਸ਼ਤਾ ਕਰਨਾ ਨਾ, ਅਸੀਂ ਕੁੜੀ ਨਾਲ ਗੱਲ ਕਰਨੀ, ਕੁੜੀ ਦੇ ਮਾਂ ਪਿਓ ਨਾਲ ਕਰਨੀ, ਸਾਡੀ ਆ ਛੋਟੀ ਜਿਹੀ ਦੋਹਤੀ, ਉਹਨੂੰ ਮਾਂ ਦਾ ਪਿਆਰ ਦੇਣਾ ਪੈਣਾ। ਨਹੀਂ ਨਹੀਂ ਇਹੋ ਜਿਹੀ ਫਿਕਰ ਕਰਨ ਵਾਲੀ ਕੋਈ ਗੱਲ ਨਹੀਂ ਗੀ, ਮੈਂ ਸਾਰੀ ਗੱਲ ਉਹਨਾਂ ਨਾਲ ਕਰ ਲਈ ਆ। ਬਾਕੀ ਸਰਪੰਚ ਸਾਹਿਬ ਉਹਨਾਂ ਨਾਲ ਇੱਕ ਗੱਲ ਹੋਰ ਕਲੀਅਰ ਕਰ ਦਿਓ ਕਿ ਕੁੜੀ ਦੇ ਭਵਿੱਖ ਦੀ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਆ। 18 ਲੱਖ ਰੁਪਈਆ ਉਹਦੇ ਅਕਾਊਂਟ ਵਿੱਚ ਆ, ਅਤੇ ਨਾਂ ਦੇ ਉੱਤੇ 2 ਕਿੱਲੇ ਜ਼ਮੀਨ ਆ, ਉਹਦੀ ਪੜ੍ਹਾਈ ਲਿਖਾਈ ਦੀ, ਉਹਦੇ ਵਿਆਹ ਦੀ, ਕਿਸੇ ਚੀਜ਼ ਦਾ ਫਿਕਰ ਕਰਨ ਦੀ ਜ਼ਰੂਰਤ ਨਹੀਂ ਆ, ਸਿਰਫ ਅਤੇ ਸਿਰਫ ਉਹਨੂੰ ਮਾਂ ਦਾ ਪਿਆਰ ਦੇਣਾ ਪੈਣਾ। ਬਾਕੀ ਸਰਪੰਚ ਸਾਹਿਬ ਮੈਨੂੰ ਕੁਛ ਨਹੀਂ ਚਾਹੀਦਾ ਹੋਰ, ਕਿਸੇ ਚੀਜ਼ ਦੀ ਮੰਗ ਨਹੀਂ ਹੈਗੀ, ਸਿਰਫ ਅਤੇ ਸਿਰਫ ਮੇਰੀ ਭਾਣਜੀ ਦੀ ਕੇਅਰ ਕਰੇ, ਮਾਂ ਵਾਲਾ ਪਿਆਰ ਦੇਵੇ ਉਹਨੂੰ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਕੋਈ ਗੱਲ ਨਹੀਂ ਕਹਾਂ, ਤੂੰ ਚਿੰਤਾ ਨਾ ਕਰ, ਉਹ ਬੜੇ ਚੰਗੇ ਬੰਦੇ ਨੇ। ਕਹੋ ਮੇਰੀ ਦੱਸ, ਮੈਨੂੰ ਪਤਾ ਲੱਗਾ ਵਿੱਕੀ ਨੇ ਵਿਆਹ ਕਰ ਲਿਆ। ਆਹੋ ਭਾਅ ਜੀ, ਪਤਾ ਨਹੀਂ ਕਿੰਨੇ ਕੁੜੀ ਰੋੜ ਦਿੱਤੀ ਆਪਣੀ। ਰੋੜੀ ਨਹੀਂ ਆ, ਆਪਣੀ ਮਰਜ਼ੀ ਨਾਲ ਵਿਆਹ ਕੀਤਾ ਉਹਨੇ ਆਪਣਾ, ਇਸੇ ਚੱਕਰ ਦੇ ਵਿੱਚ ਜਿਹੜੇ ਸਾਡਾ ਘਰ ਬਰਬਾਦ ਕਰ ਦਿੱਤਾ। ਉਹ ਤਾਈਓ ਨਹੀਂ ਫਿਰ ਉਹਨਾਂ ਨੇ ਕਿਸੇ ਨੂੰ ਬਾਹਰ ਭੈਣ ਸੇ ਨਿਕਲ ਦਿੱਤੀ। ਚੱਲ ਕੋਈ ਗੱਲ ਨਹੀਂ, ਬਾਕੀ ਮੈਂ ਇਹਨਾਂ ਨਾਲ ਸਾਰੀ ਪੱਕੀ ਸਿੱਧੀ ਗੱਲ ਸਾਰੀ ਕਰਕੇ ਅਤੇ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਚਲੋ ਠੀਕ, ਹਾਂ ਚੰਗਾ ਫਿਰ, ਹਾਂ ਬਹਿ ਜਾਓ ਚਾਹ ਪੀ ਕੇ ਜਾਇਓ। ਬਸ ਬਸ ਚਾਹ ਜਾ ਵਾ, ਹਾਂ ਚੰਗਾ। ਮੇਰੀ ਧੀ ਬਥੇਰਾ ਕਹਿੰਦੀ ਸੀ ਦਾਜ ਨਾ ਦਿਓ, ਦਾਜ ਨਾ ਦਿਓ, ਅਸੀਂ ਤਾਂ ਦਾਜ ਦੇਈ ਗਏ ਕਿ ਹਾਲਾਤ ਠੀਕ ਹੋ ਜਾਣਗੇ, ਪਰ ਇਹਨਾਂ ਹਾਲਾਤਾਂ ਨੇ ਮੇਰੀ ਤਾਂ ਧੀ ਵੀ ਨਹੀਂ ਰਹਿਣ ਦਿੱਤੀ। ਪਰ ਕਿੰਨਾ ਚਾਅ ਹੋਣਾ ਸੀ ਉਹਨੂੰ ਅੱਜ ਆਪਣੇ ਭਰਾ ਦੇ ਵਿਆਹ ਦਾ, ਕਿਤੇ ਉਹਨੇ ਖੁਸ਼ੀ 'ਚ ਭੱਜੀ ਫਿਰਨਾ ਸੀ ਵੀ ਮੇਰੇ ਵੀਰ ਦਾ ਵਿਆਹ। ਪੁੱਤ ਤੁਹਾਡਾ ਬੈਂਕ ਦਾ ਕੰਮ ਨਿਬੜ ਗਿਆ ਵਾ? ਹਾਂਜੀ ਮੰਮੀ ਨਿਬੜ ਗਿਆ ਬੈਂਕ ਦਾ ਕੰਮ। ਚੱਲ ਪੁੱਤ ਚੰਗਾ ਹੋਇਆ, ਸਾਨੂੰ ਪਾਣੀ ਪੀਓ, ਗਰਮੀ 'ਚੋਂ ਆਏ ਜੇ। ਮੰਮੀ 7.5 ਲੱਖ ਰੁਪਇਆ ਨਿਕਲਿਆ ਅਕਾਊਂਟ 'ਚੋਂ। ਚੱਲ ਕੋਈ ਨਹੀਂ ਪੁੱਤ, ਤੁਹਾਡਾ ਹੀ ਘਰ ਵਾ, ਤੁਸੀਂ ਵਰਤਣਾ ਸਾਰਾ ਕੁਛ। ਆਹੋ ਮੰਮੀ, ਆਪਾਂ ਜੋ ਕੁਛ ਵੀ ਕਰਨ ਡੇ ਆ ਪ੍ਰੀਤ ਲਈ ਕਰਨ ਡੇ ਆ, ਸੰਦੀਪ ਨੇ ਤਾਂ ਵਿਆਹ ਕੇ ਆਪਣੇ ਘਰ ਚਲ ਜਾਣਾ ਆ, ਸਾਰਾ ਕੁਛ ਤਾਂ ਪ੍ਰੀਤ ਲਈ ਰਹਿ ਜਾਣਾ ਇੱਥੇ। ਹਾਂਜੀ ਤੁਸੀਂ ਸਹੀ ਕਿਹਾ ਵਾ, ਆਪਾਂ ਇਹਨਾਂ ਦਾ ਵੀ ਰਿਸ਼ਤਾ ਕਰੀਏ, ਵਧੀਆ ਜਿਹਾ ਮੁੰਡਾ ਲੱਭ ਕੇ ਨਾ ਵਿਆਹ ਕਰ ਦਈਏ। ਉਹ ਨਹੀਂ ਨਹੀਂ, ਮੈਂ ਨਹੀਂ ਹਲੇ 2 ਸਾਲ ਵਿਆਹ ਕਰਾਉਣਾ, ਜਿੰਨਾ ਚਿਰ ਸਾਡਾ ਹੱਥ ਨਹੀਂ ਸੌਖਾ ਹੁੰਦਾ। ਨਾ ਨਾ ਧੀਏ, ਹੁਣ ਬਥੇਰੀ ਉਮਰ ਹੋ ਗਈ ਆ, ਤੂੰ ਵੀ ਵਿਆਹ ਕਰਾ ਕੇ ਆਪਣੇ ਘਰ ਜਾ, ਮੇਰਾ ਕੀ ਪਤਾ ਵਾ ਮੈਨੂੰ ਕਦੋਂ ਰੱਬ ਬੁਲਾ ਲੇ, ਮੇਰੀ ਜ਼ਿੰਮੇਵਾਰੀ ਖਤਮ ਹੋਊਗੀ। ਆਹੋ ਮੰਮੀ, ਕਰਦਾ ਗੱਲ ਮੈਂ ਕਿਸੇ ਵਿਚੋਲੇ ਨਾਲ, ਉੱਦਾਂ ਤਾਂ 1-2 ਰਿਸ਼ਤਿਆਂ ਵੱਲੋਂ ਮੈਨੂੰ ਦੱਸ ਪਈ ਸੀ, ਕਹਿੰਦੇ ਸੀ ਕਿ ਸੋਹਣੀ ਕੁੜੀ ਭਾਲਦੇ ਆ। ਬਸ ਤੁਸੀਂ ਇੰਨਾ ਕੁ ਪਤਾ ਕਰ ਲਿਓ ਕਿ ਉਹ ਦਾਜ ਦੇ ਲਾਲਚੀ ਨਾ ਹੋਣ, ਕਿਉਂਕਿ ਆਪਾਂ ਕੁੜੀ ਉੱਥੇ ਵਸਾਉਣੀ ਆ। ਉਹ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਸਾਰਾ ਕੁਛ ਪਤਾ ਕਰਕੇ ਚੰਗੀ ਤਰ੍ਹਾਂ ਤਾਂ ਫੇਰ ਹੀ ਰਿਸ਼ਤਾ ਕਰਾਂਗੇ ਇਹਦਾ, ਇੱਦਾਂ ਨਹੀਂ ਕਰ ਦਿੰਦੇ ਆਪਾਂ। ਮੰਮੀ ਤੁਸੀਂ ਕਰੋ ਗੱਲਾਂ ਬਾਤਾਂ ਅਤੇ ਮੈਂ ਆਉਂਦੀ। ਲੈ ਫਿਰ ਮੰਮੀ, ਹੋ ਹੀ ਗਈ ਤੁਹਾਡੀ ਸਕੀਮ ਪਾਸ। ਉਹ ਫਿਰ ਮੰਮੀ ਕਿਹਦੀ ਆ? ਤੁਹਾਡੀ ਇਕੱਲਿਆਂ ਦੀ ਤਾਂ ਨਹੀਂ ਆ, ਮੇਰੀ ਵੀ ਓਨੀ ਆ। ਮੰਮੀ ਪੈਸਿਆਂ ਦਾ ਕੀ ਕਰੀਏ ਹੁਣ,
ट्रैक्टर तो अपने को चंगा भला खड़ा आ। आहो वीर मम्मी सही कह रहे आप प्रीत को पता लगन देना कि ट्रैक्टर खराब होया है कि नहीं। वेखी चल कि प्रीत मेरा पानी भर दी फिरू आँधी ही ना मेरे को कपड़े नहीं धोप दे ना गिन गिन बदले लई तो मेरा ना बटा दी। ओ मम्मी तुम फिक्र ना करो इदा ही आप जमीन लवा लैनी ना किसी दिन फिर वेख्यो ये पाथियाँ भी पत्थू तो गोहा भी सुटू जिहड़ी कहिंदी मैनू मशीन नहीं चलानी आउंदी। हैलो हैलो प्रीत की हाल आ? वधिया वधिया तुसी दसो मम्मी जी। मैं तो बहुत वधिया तू अपना सुना। हां जी अपना मैं वधिया ठीक ठाक। की करदी हुनी आ काम धंधा? कुछ नहीं मम्मी वेले रहीदा वा। एक दिन मम्मी ने कहा सी कपड़े धोन ते मैं कहा मम्मी मैनू नहीं काम करना आंदा ते विक्की आंदे चल कोई नहीं मैं तेनू सिखा दिना वा। मैं कहा मैं नहीं करना हैगा ते मैं मना करता वे। अच्छा मेरी गल सुन पुत वेख हुण तू न्याणी आ भी तेनू काम नहीं करना आउंदा विक्की कपड़े धोंदा किन्ना कु चंगा लगदा है तेनू इस गल की मासा नहीं आई भी विक्की कपड़े धो रहा आ सस तेरी बीमार आ ते ननान तेरी किन्ना काम कल्ली करू। ते मम्मी मैं ते इन्हां नू कहा वा कि तुसीं एक काम वाली रख लो। मेरी गल सुन जिहड़ियां काम वालियां वा ना वह भी जेब वेख के ते फेर रखियां जांदियां आ। ते फिर मम्मी हुण मैनू नहीं काम आउंदा मैं दसो की करां? आउंदा क्यों नहीं काम नू सिख ऐदा थोड़ी हों वा हूँ तू न्याणी तो है ही नहीं आंदा ही नहीं गा करेंगी तो आपे तेनू काम आऊगा कि सोहना तेनू घर परिवार मिलया आ ते ए मेरी धी काम करया कर वेले नहीं रही दा सोहने सोहने काम करया कर ठीक। हाँ क्योंकि मैनू कोई शिकायत नहीं तेरी आनी चाहिए। ठीक है मम्मा नहीं आँदी हूँ। हाँ बस अज तो समझ जा। ठीक है हाँ मेरी गल सुन जेबां दे वेलियां रह रह के जेबां दे राजियां महाराजियां दियां भी खाली हो जांदियां आ कोई सियाणी बण। चलो ठीक है फिर। चंगा काम ही नहीं है मैनू कोई करना आउंदा दस तू न्याणी आ भी तेनू काम नहीं करना आउंदा सोहरे गई आ हुण तू। गल ते मम्मी जी ठीक आ कि काम करना चाहीदा वा थोड़ा बहुता घर ते अपना ही आ ना। चलो भांडे बड़े मांजण वाले पे आ चलो मांज ही दिने आ। सूरज पुठे पासे चढ़िया जे नहीं की होया मम्मी तू सुनोगे तो यकीन नहीं होना। नहीं दस ही दे हुण प्रीत भांडे मांजन दी रसोई च। सच्ची सौ खा मेरी ओ लै मैं झूठ क्यों बोलना अज विखा दा नहीं यकीन आउंदा। आजा विक्की दसीए वे विक्की मेरी गल सुन। हाँ जी दसो की होया? आज प्रीत भांडे मांजन दी ओ। अच्छा ते होर तुसी देखी जाओ मम्मी ये तो सिर दे विच तेल भी चसिया करूगी एदा जेड़ा नखरा है ना आपां किल्ली दे टंग देना बनाया ऊठ पहाड़ दे थल्ले।